ਜਿਹੜੇ ਟੈਂਪਰੇਚਰਸ ਨੇ ਲਾਸਟ ਵੀਕ ਕਾਫੀ ਜ਼ਿਆਦਾ ਹਾਈ ਸੀਗੇ, ਅਬਵ ਨਾਰਮਲ ਚੱਲ ਰਹੇ ਸੀ, ਜਿਵੇਂ ਕਿ 29-30 ਤੱਕ ਟੈਂਪਰੇਚਰ ਚਲਾ ਗਿਆ ਸੀ, ਜਿਹੜਾ ਕਿ 4-5 ਡਿਗਰੀ ਜਿਹੜਾ ਨਾਰਮਲ ਨਾਲੋਂ ਜ਼ਿਆਦਾ ਸੀ। ਸੋ ਪਰ ਜਿਹੜਾ ਵੈਸਟਰਨ ਡਿਸਟਰਬੈਂਸ ਦਾ ਇੰਪੈਕਟ ਕੱਲ ਆਇਆ, ਉਸ ਤੋਂ ਇਹਦਾ ਇੰਪੈਕਟ ਦੇ ਨਾਲ ਟੈਂਪਰੇਚਰ ਥੋੜਾ ਫਾਲ ਕੀਤਾ ਤੇ ਹੁਣ 21 ਤੇ 22 ਨੂੰ ਥੋੜਾ ਜਿਹਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਛਿੱਟੇ ਪੈਣ ਦੀ ਸੰਭਾਵਨਾ ਹੈ ਔਰ ਉਹਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ, ਤੇਜ਼ ਹਵਾਵਾਂ। ਸੋ ਜਿਹੜੀ ਖੜੀ ਹੋਈ ਕਣਕ ਦੀ ਫਸਲ ਹੈ ਉਹਨੂੰ ਪਾਣੀ ਨਾ ਲਾਇਆ ਜਾਵੇ ਇੱਕ ਅੱਧਾ ਦਿਨ, ਕਿਉਂਕਿ ਜੇ ਹਵਾ ਤੇਜ਼ ਹੋਏਗੀ, ਪਾਣੀ ਲੱਗਿਆ ਹੋਏਗਾ, ਉਹਨੂੰ ਥੋੜਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ। ਸੋ ਇਹਦਾ ਜਿਹੜਾ 2 ਦਿਨ ਦਾ ਇੰਪੈਕਟ ਹੈਗਾ 21 ਤੇ 22 ਨੂੰ, ਉਸ ਤੋਂ ਬਾਅਦ ਜਿਹੜਾ ਵੈਦਰ ਕਲੀਅਰ ਹੋ ਜਾਂਦਾ। ਤੋ ਜੇ ਲੋੜ ਪਏ ਤਾਂ ਤੁਸੀਂ 22 ਤੋਂ ਬਾਅਦ, ਜਿਵੇਂ ਕਿਸਾਨਾਂ ਨੂੰ ਅਸੀਂ ਇਹ ਸਲਾਹ ਦੇਵਾਂਗੇ ਕਿ 22 ਤੋਂ ਬਾਅਦ ਜਿਹੜਾ ਉਹ ਪਾਣੀ ਲਾਇਆ ਜਾਵੇ।